ਠੀਕ ਹੋ ਮਹਾਰਾਜ? ਠੀਕ ਹੈ ਜੀ। ਦੇਖੋ ਜੀ ਆ ਸਾਡੇ ਨੇ ਪੁਰਾਣੇ ਸਟਾਰ ਜਿਨ੍ਹਾਂ ਦਾ ਕਿ ਅਸੀਂ ਕਰਦੇ ਹਾਂ ਆਦਰ ਸਤਿਕਾਰ, ਜਿਨ੍ਹਾਂ ਨੂੰ ਕੌਣ ਨਹੀਂ ਜਾਣਦਾ ਅੱਜ ਇਸ ਦੁਨੀਆ ਦੇ ਵਿੱਚ। ਕਿਉਂ ਵੀਡੀਓ ਤਾਂ ਮੈਂ ਬਹੁਤ ਬਣਾ ਲਈਆਂ, ਪਰ ਸਾਨੂੰ ਇਹਨਾਂ ਦੀਆਂ ਦੁਆ ਸਲਾਮਾਂ ਨੇ। ਸਾਡੇ ਮਾਂ-ਬਾਪ ਨੇ, ਪੁਰਾਣੇ ਜ਼ਮਾਨੇ ਦੇ ਨੇ। ਇਹਨਾਂ ਨੂੰ ਉਮਰਾਂ ਲੰਬੀਆਂ ਹੋਰ ਵੀ ਭਗਵਾਨ ਲਾਵੇ ਤੇ ਇਹਨਾਂ ਦੇ ਵਿੱਚ ਪੂਰੀ ਜਾਨ ਪਾਵੇ ਪ੍ਰਮਾਤਮਾ। ਸਾਨੂੰ ਬੈਠੇ ਰੱਬ ਸਮਾਨ ਲੱਗਦੇ ਨੇ। ਤੇ ਦੋ ਭਰਾ ਨੇ ਇਹਨਾਂ ਨੂੰ ਵੀ ਜਾਣਦਾ ਤੇ ਦੂਏ ਭਰਾ ਨੂੰ ਵੀ ਮੈਂ ਜਾਣਦਾ। ਦੋਵਾਂ ਦਾ ਕਰਦੇ ਆ ਸਤਿਕਾਰ। ਇਹਨਾਂ ਦੀ ਲਾਦ ਪਰਿਵਾਰ ਨੂੰ ਮੈਂ ਜਾਣਦਾ। ਮਹਾਰਾਜ ਜੀ